ਸਿਆਣਿਆਂ ਨੇ ਇੱਕ ਗੱਲ ਕਹੀ ਆ, ਇੱਕ ਚੁੱਪ ਸੌ ਸੁੱਖ। ਉਦੋਂ ਬਾਅਦ ਕੁਛ ਕੁ ਮੈਂ ਜੋੜਿਆ ਆਪਦੇ ਵੱਲੋਂ, ਇੱਕ ਚੁੱਪ ਸੌ ਸੁੱਖ, ਰੱਖੋ ਦਿਲ 'ਚ ਨਾ ਮੈਲ ਕੋਈ ਲੱਗੇ ਨਾ ਦੁੱਖ, ਪੈਸਾ ਨਾਮ ਸ਼ੋਹਰਤ ਦੀ ਛੱਡ ਦਿਓ ਭੁੱਖ, ਮੰਗੋ ਸਭ ਦਾ ਭਲਾ, ਦੇਖਿਓ ਮਿਲੂ ਬਸ ਸੁੱਖ ਹੀ ਸੁੱਖ। ਵੈਸੇ ਚੁੱਪ ਹਮੇਸ਼ਾ ਵੀ ਚੰਗੀ ਨਹੀਂ ਹੁੰਦੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ, ਮੈਂ ਮਗਰ ਲੈ ਗਿਆ ਫਿਰ ਇੱਕ ਵੀਡੀਓ ਕਮਾਲ ਜੀ। ਜਿੰਨਾ ਮੈਂ ਵੀਡੀਓ ਚੰਗਾ ਬਣ ਕੇ ਦਿਖਾਉਣਾ ਹੁੰਦਾ, ਓਨਾ ਚੰਗਾ ਮੈਂ ਹੈ ਨੀ। ਵੈਸੇ ਹੁਣ ਦਿਲ ਦਾ ਨੀ ਮਾੜਾ। ਅੱਜ ਆਪਾਂ ਨੂੰ ਲੁਧਿਆਣੇ ਹੈਗਾ ਦੋ ਕੰਮ, ਇੱਕ ਤਾਂ ਡਾਕਟਰ ਨਾਲ ਅਪੁਆਇੰਟਮੈਂਟ ਆ, ਦੂਜੀ ਮੇਰੇ ਲਾਇਸੈਂਸ ਦੀ। ਅੱਜ ਫੋਟੋ ਹੋ ਜਾਊਗੀ, ਤੁਹਾਨੂੰ ਪਤਾ ਹੀ ਆ ਮੇਰੇ ਲਾਇਸੈਂਸ ਦੇ ਹਾਲਾਤ ਕੁਛ ਚੰਗੇ ਨਹੀਂ ਸੀਗੇ। ਇਹਦੇ ਉੱਪਰ ਇੱਕ ਤਾਂ ਪੱਗ ਵਾਲੀ ਫੋਟੋ ਆ, ਤਾਂ ਜਦੋਂ ਆਪਾਂ ਜੰਮੂ ਕਸ਼ਮੀਰ ਵੱਲ ਜਾਂਦੇ ਹਾਂ ਉੱਥੇ ਇਹ ਲਾਇਸੈਂਸ ਵਰਕ ਨਹੀਂ ਕਰਦਾ। ਤਾਂ ਸ਼ਾਇਦ ਜਿਹੜੇ ਮੇਰੇ ਹੋਰ ਪਲੈਨ ਨੇ ਇਨ ਫਿਊਚਰ, ਮੈਂ ਤੁਹਾਨੂੰ ਅੱਜ ਦੱਸ ਹੀ ਦਊਂਗਾ, ਤਾਂ ਉਹਦੇ ਲਈ ਮੈਨੂੰ ਮੇਰਾ ਹੁਣ ਦਾ ਲਾਇਸੈਂਸ ਅਤੇ ਉਹ ਚਿੱਪ ਵਾਲਾ ਲਾਇਸੈਂਸ ਚਾਹੀਦਾ ਵਾ। ਇਹ ਫਿਰ ਕਈ ਥਾਵਾਂ 'ਤੇ ਚੱਲਣਾ ਨਹੀਂ ਹੈਗਾ। ਕਿਉਂ ਜੀ, ਆਓ ਚੱਲੀਏ ਹੁਣ। ਟਾਈਮ 10:20 ਇਨ ਦੀ ਮੋਰਨਿੰਗ, ਸੋ ਇਟਸ ਗੁੱਡ ਟਾਈਮਿੰਗ ਫੋਰ ਅਸ। ਇੰਨੀ ਸੱਜ ਰਹੇ ਅੱਜ ਅਸੀਂ ਇੱਥੇ ਗੋਪਰੋ ਫਿੱਟ ਕੀਤਾ ਸੀ, ਪਰ ਜਦੋਂ ਹੀ ਫਿੱਟ ਕੀਤਾ, ਜਦੋਂ ਹੀ ਉਹਨੂੰ ਆਨ ਕੀਤਾ ਤਾਂ ਉਹਦੀ ਮੈਮਰੀ ਫੁੱਲ ਸੀਗੀ। ਨਾਲ ਲੈਪਟਾਪ, ਫੋਨ, ਕੈਮਰੇ, ਸਾਰੀਆਂ ਚੀਜ਼ਾਂ ਦੀਆਂ ਮੈਮਰੀਆਂ ਫੁੱਲ ਹੋਈਆਂ ਪਈਆਂ ਨੇ। ਪਹਿਲਾਂ ਉਹਨਾਂ ਨੂੰ ਕਲੀਅਰ ਕਰੋ ਸਾਰੀਆਂ ਨੂੰ, ਨਾ ਉਹ ਵੀ ਫੁੱਲ ਹੋਣਾ, ਹਾਰਡ ਡਰਾਈਵ ਵੀ, ਉਹ ਵੀ ਫੁੱਲ ਹੋ ਗਈ ਹੁਣ। ਸੋਲਿਊਸ਼ਨ ਹੁਣ ਇਹ ਆ ਵੀ ਇੱਕ ਹਾਰਡ ਡਰਾਈਵ ਹੋਰ ਲੈਣੀ ਪੈਣੀ ਆ ਨਵੀਂ ਆਪਾਂ ਨੂੰ, ਕਿਉਂਕਿ ਆਪਣੇ ਕੋਲ ਜਿੰਨਾ ਡਾਟਾ ਸਾਰਾ ਸੇਵ ਕੀਤਾ ਹੈ ਸ਼ੁਰੂ ਤੋਂ, ਜਿਹੜੇ ਆਪਾਂ ਜਿੰਨੇ ਵੀ ਬਲੌਗ ਬਣਾਏ ਨੇ ਅੱਜ ਤੱਕ, ਮੈਨੂੰ ਲੱਗਦਾ ਸਾਰੇ ਸੇਵ ਨੇ ਨਾ, ਜਦੋਂ ਤੋਂ ਲੈਪਟਾਪ ਲੈ ਲਿਆ। ਮਤਲਬ ਬਸ ਉਹ ਬਲੌਗ ਨਹੀਂ ਸੇਵ ਹੁੰਦੇ ਜਿਹੜੇ ਅਸੀਂ ਫੋਨ ਤੋਂ ਅਪਲੋਡ ਕਰ ਦਿੰਦੇ ਹਾਂ ਕਈ ਵਾਰੀ ਕਾਲੀ ਕਾਲੀ 'ਚ, ਉਹ ਫਿਰ ਡਿਲੀਟ ਕਰਨੇ ਪੈਂਦੇ। ਤੇ ਚਲੋ ਹੁਣ ਆਪਾਂ ਚੱਲੀਏ, ਟਾਈਮ ਹੋ ਗਿਆ 10:30। ਟਾਈਮ 3:30 ਹੋ ਗਿਆ, ਅਸੀਂ ਉਰੇ 11:15 ਨੂੰ ਆ ਗਏ ਸੀ। ਸਾਨੂੰ ਸੀਗਾ ਵੀ ਘੰਟੇ ਡੇਢ ਘੰਟੇ ਸਾਰਾ ਕੁਝ ਹੋ ਜੂ, ਬਟ 3-4 ਘੰਟੇ ਲੱਗ ਗਏ, ਬਟ ਸੋ ਫਾਰ ਐਵਰੀਥਿੰਗ ਇਜ਼ ਸੋ ਗੁੱਡ। ਚੱਲੀ ਫਿਰ ਆਪਾਂ ਹੁਣ ਮੇਰੀ ਲਾਇਸੈਂਸ ਵਾਲੀ ਫੋਟੋ ਤਾਂ ਕੈਂਸਲ ਆ, ਕਿਉਂਕਿ ਉਹ 4 ਵਜੇ ਤੱਕ ਹੁੰਦਾ। ਹੁਣ ਟਾਈਮ ਪੂਰੇ 3:26 ਹੋਏ ਹੋਏ ਆ। ਹੁਣ ਲਾਇਸੈਂਸ ਵਾਲੀ ਫੋਟੋ ਆਈ ਗੈਸ ਪਰਸਨ ਨੂੰ ਹੋਊਗੀ, ਕਿਉਂਕਿ ਕੱਲ੍ਹ ਨੂੰ ਅਸੀਂ ਜਾਣਾ ਪੰਧੇਰ ਖੇੜੀ। ਫੰਕਸ਼ਨ ਹੁਣ ਬਸ ਫਿਲਮ ਦੇਖਣੀ ਫਿਰ ਟਿਕਟ ਮਿਲ ਗਈ ਤਾਂ ਮੂਵੀ ਦੇਖਾਂਗੇ, ਨਹੀਂ ਫਿਰ ਗੇੜਾ ਕੱਢ ਕੇ ਆਪਦਾ ਘਰ ਨੂੰ ਵਾਪਸ ਆ ਜਾਂਗੇ। ਤੇ ਬਾਕੀ ਅੱਜ ਸਵੇਰ ਦਾ ਹੀ ਮੌਸਮ ਏਦਾਂ ਵਾ, ਕਣਾਹਾਂ ਜਿਹਾ ਹੋਇਆ ਪਿਆ ਵਾ, ਪਰ ਕਣੀ ਇੱਕ ਵੀ ਨੀ ਪਈ ਹੈਗੀ। ਤੇ ਮਸਾ ਹੀ ਜਾ ਕੇ ਹੁਣ ਸੁੱਖ ਦਾ ਸਾਹ ਆ ਵਾ। ਇੱਕ ਆ ਮੈਨੂੰ ਡਾਕਟਰ ਵਾਲੇ ਕੰਮਾਂ ਤੋਂ ਡਰ ਬਹੁਤ ਲੱਗਦਾ ਵਾ, ਉਹ ਐਵੇਂ ਡਰੀਦਾ ਹੁੰਦਾ। ਆਪਦਾ ਮੂੰਹ ਦੇਖਿਆ ਸੀ, ਮੱਖੀ ਵੀ ਨੀ ਸੀ ਉੜਦੀ ਉਹ 2-3 ਘੰਟੇ ਉੱਥੇ ਬੈਠਿਆਂ ਦੇ। ਜਦੋਂ ਮੈਂ ਦੱਸਿਆ ਵੀ ਹਾਂ ਸਭ ਕੁਛ ਠੀਕ ਹੈ, ਜਦੀ ਖੁਸ਼ ਹੋ ਗਏ। ਮੈਂ ਕਿਹਾ ਜਦੇ ਆ ਕਿ ਉਹ ਮੂੰਹ ਬਣਾਈ ਬੈਠੇ ਹੋ ਤੁਸੀਂ ਹਨਾ, ਕਹਿੰਦੇ ਨਹੀਂ ਮੈਂ ਤਾਂ ਸਹੀ ਬੈਠਾ ਸੀ, ਮੈਂ ਤੁਹਾਡਾ ਮੂੰਹ ਦੇਖਣ ਵਾਲਾ ਸੀ, ਪਤਾ ਤੁਸੀਂ ਕਿਵੇਂ ਬੈਠੇ ਸੀ ਪੂਰੇ। ਸਾਰੇ ਸ਼ੁਰੂ ਤੋਂ ਹੀ ਐਂ ਕਹਿੰਦੇ ਆ, ਜਦੋਂ ਮੈਂ ਨਾ ਬੋਲਦਾ ਨੀ ਮੇਰਾ ਮੂੰਹ ਨਾ ਆਟੋਮੈਟਿਕਲੀ ਸਾਈਡ ਜਿਹਾ ਵਾ, ਜੇ ਨਾ ਮੈਨੂੰ ਕੋਈ ਸਾਈਡ ਫਿਰ ਮੈਂ ਰੋਲ ਦੇ ਦੇਵੇ, ਮੈਨੂੰ ਐਕਟਿੰਗ ਕਰਨ ਦੀ ਲੋੜ ਨਹੀਂ, ਮੈਂ ਨੇਚਰਲੀ ਮੇਰਾ ਫੇਸ ਕੱਟ ਸਾਈਡ ਜਿਹਾ ਵਾ। ਹੁਣ ਫਿਰ ਮੈਂ ਕੀ ਸੋਚਾਂ ਵੀ ਤੁਸੀਂ ਆਪਦੀ ਪ੍ਰੋਮੋਸ਼ਨ ਕਰ ਰਹੇ ਹੋ ਵੀ ਮੈਂ ਸਾਈਡ ਰੋਲ ਵਧੀਆ ਕਰ ਰਹੀ ਹਾਂ। ਮੈਂ ਤਾਂ ਆਪਾਂ ਕਮੇਡੀ ਵੀ ਪੂਰੀ ਵਧੀਆ ਕਰੀਦੀ ਆ। ਹਾਂ ਤੇ ਚਲੋ ਹੁਣ ਆਪਾਂ ਚੱਲਦੇ ਹਾਂ। ਗੁੱਸੇ ਵਾਲਾ ਵੀ ਕਰ ਸਕਦਾ, ਗੁੱਸੇ ਵਾਲਾ ਤਾਂ ਮੇਰਾ ਬਹੁਤ ਵਧੀਆ ਹੋਊਗਾ। ਫੇਰ ਇੱਥੇ ਕਾਫੀ ਰਸ਼ ਆ, ਬਾਹਰ ਤੱਕ ਲਾਈਨਾਂ ਕੱਟੀਆਂ। ਟਿਕਟ ਮਿਲਦੀ ਆ ਕਿ ਨਹੀਂ, ਫਿਰ ਗਾਲੇ ਪੈਂਦੇ। ਉਦੋਂ ਬਾਅਦ ਵਾਲਾ ਸ਼ੋਅ ਨੀ ਆਪਾਂ ਦੇਖਣਾ, ਫਿਰ ਲੇਟ ਵਾਲਾ ਹੋ ਜਾਣਾ। ਹੁਣ ਤੁਸੀਂ ਕਿਉਂਕਿ ਫੋਨ 'ਚ ਦੇਖ ਲਓ, ਜਿੱਦਾਂ ਹੀ ਬਣਿਆ ਬਾਈ ਵੀ ਚੱਲ ਆ ਜਾ ਆ ਵੀਡੀਓ ਬਾਅਦ 'ਚ ਬਣਾਵਾਂਗੇ, ਹੁਣ ਮੇਰਾ ਫੋਨ ਦੇ ਦੇ। ਬਹੁਤ ਸਾਰੀਆਂ ਖੋਜਾਂ ਹੋ ਰਹੀਆਂ ਸੀ, ਚੰਦ ਤਾਰਿਆਂ ਦੀ ਦੂਰੀ ਮਾਪੀ ਜਾ ਰਹੀ ਸੀ।
ਜਦੋਂ ਵੀ ਕਦੇ ਇਦਾਂ ਦੀ ਫਿਲਮ ਦੇਖੀ ਦੀ ਆ ਵੀ ਕੁਝ ਪ੍ਰਦੇਸ਼ਾਂ ਦੀ ਗੱਲ ਹੁੰਦੀ ਆ ਮੈਨੂੰ ਮਾਮਾ ਤੇ ਸਾਡਾ ਹਰਮਨ ਚੇਤੇ ਆ ਜਾਂਦਾ ਆ ਮਾਮਾ ਜਿਹੜੇ ਟਾਈਮਾਂ 'ਚ ਬਾਹਰ ਗਿਆ ਸੀ ਨਾ ਉਹ ਟਾਈਮਾਂ 'ਚ ਜਾਣਾ ਬੜਾ ਔਖਾ ਸੀਗਾ ਜਿਵੇਂ ਅੱਜ ਦੇ ਮੁੰਡੇ ਹੁਣ ਆਪਾਂ ਬਾਹਰ ਜਾਂਦੇ ਹਾਂ ਆਪਾਂ ਨੂੰ ਫਿਰ ਵੀ ਅੰਗਰੇਜ਼ੀ ਜਾਂ 20 ਗੱਲਾਂ ਆਉਂਦੀਆਂ ਨੇ ਜਾਂ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਆਪਦੇ ਪਿੱਛੋਂ ਆਪਾਂ ਨੂੰ ਘਰ ਹੁਣ ਠੀਕ ਠੀਕ ਲੱਗਦੇ ਆ ਬਟ ਉਹ ਟਾਈਮਾਂ ਜਿਹੜੇ ਬਾਹਲੇ ਪਹਿਲਾਂ ਗਏ ਸੀਗੇ ਉਹਨਾਂ ਲਈ ਬੜਾ ਔਖਾ ਸੀ ਨਾ ਅਤੇ ਬਾਕੀ ਜਿਹੜੀ ਅੱਜ ਵਾਲੀ ਫਿਲਮ ਸੀਗੀ ਨਾ ਫਿਲਮ ਦਾ ਐਂਡ ਬਹੁਤ ਵਧੀਆ ਸੀਗਾ ਵਿੱਚ ਥੋੜ੍ਹੀ ਜਿਹੀ ਸਲੋ ਹੋਈ ਆ ਬਟ ਫਿਲਮ ਇੱਕ ਡਿਫਰੈਂਟ ਜਿਹੇ ਤਰੀਕੇ ਨਾਲ ਬਣਾਈ ਹੋਈ ਆ ਅਤੇ ਫਿਲਮ 'ਚ ਇੱਕ ਗੱਲ ਜਿਹੜੀ ਮੈਨੂੰ ਸਭ ਤੋਂ ਵਧੀਆ ਲੱਗੀ ਪੁੱਛ ਕੀ ਤੈਨੂੰ ਪਤਾ ਮੈਂ ਨਾ ਹੀਰਾ ਹੀ ਲੱਭ ਕੇ ਲਿਆਉਣਾ ਫਿਲਮ 'ਚੋਂ ਜੇ ਆਪਾਂ ਨਾ ਘਰ ਦੀ ਛੱਤ ਪਾਉਣੀ ਆ ਨਾ ਤਾਂ ਆਪਾਂ ਨੂੰ ਪੈਰ ਤਾਂ ਘਰੋਂ ਬਾਹਰ ਕੱਢਣਾ ਹੀ ਪੈਣਾ ਜੇ ਆਪਾਂ ਜਦੋਂ ਛੋਟੇ ਹੁੰਦੇ ਸੀਗੇ ਆਪਾਂ ਉਹ ਮਿੱਟੀ ਦੇ ਘਰ ਨਹੀਂ ਸੀ ਪਾਉਂਦੇ ਹੁੰਦੇ ਆਪਣੇ ਪੈਰ ਦੇ ਉੱਪਰ ਮਿੱਟੀ ਧਰ ਕੇ ਜਦੋਂ ਆਪ ਮਿੱਟੀ ਉੱਥੋਂ ਪੈਰ ਬਾਹਰ ਕੱਢਦੇ ਸੀ ਫਿਰ ਤਾਂ ਹੀ ਉਹ ਘਰ ਬਣਦਾ ਨਾ ਉੱਥੋਂ ਫਿਲਮ ਮੈਨੂੰ ਬੜੀ ਘੈਂਟ ਲੱਗੀ ਫਿਲਮ ਦੀ ਸ਼ੁਰੂਆਤ ਬੜੀ ਘੈਂਟ ਸੀ ਐਂਡ ਬੜਾ ਘੈਂਟ ਸੀ ਵਿੱਚ ਥੋੜ੍ਹੀ ਜਿਹੀ ਸਲੋ ਜ਼ਰੂਰ ਹੋ ਗਈ ਸੀਗੀ ਬਟ ਉਹਨਾਂ ਕੁ ਅਮਰਿੰਦਰ ਗਿੱਲ ਦੀ ਫਿਲਮਾਂ ਚੱਲਦਾ ਵਾ ਫੈਨ ਆ ਆਪਾਂ ਫਿਲਮ ਵਧੀਆ ਬਾਈ ਅੱਜ ਪਵਨ ਦੇ ਚੱਕਰ 'ਚ ਮੈਨੂੰ ਢਿੱਡ ਭਰ ਕੇ ਖਾਧਾ ਗਿਆ ਪਹਿਲਾਂ ਇਹ ਕਹਿੰਦੀ ਮੈਂ ਨੂਡਲਸ ਖਾਣੇ ਆ ਮੁੜ ਕੇ ਆਪ ਖਾਧੇ ਜੀ ਸਾਰੇ ਮੈਨੂੰ ਖਾਣੇ ਪੈ ਗਏ ਹੁਣ ਟਾਈਮ ਹੋ ਗਿਆ 7:20 ਹੁਣ ਮੈਂ ਰੋਟੀ ਨਹੀਂ ਪੈਣੀ ਹੈ ਹੁਣ ਮੇਰੀ ਕੈਂਸਲ ਆ ਨਹੀਂ ਮੈਂ ਕਿ 7 ਰੋਟੀ ਖਾ ਲੈਣਾ ਫਿਰ ਸਵੇਰੇ ਜਾ ਕੇ ਖਾਣਾ ਮੈਂ ਹੁਣ ਕੁਛ ਨਹੀਂ ਖਾਣਾ ਹੁਣ ਕੱਲ੍ਹ ਨੂੰ 11-12 ਖਾਵਾਂਗੇ ਕਿਉਂ ਜੀ ਹੋ ਚੰਦ ਤਾਰਿਆਂ ਪੁੱਛਿਆ ਚੰਦ ਕੋਲੋਂ ਪਹਿਲਾਂ ਮੈਡਮ ਜੀ ਦਾ ਨੂਡਲਸ ਖਾਣ ਦਾ ਮੂਡ ਸੀਗਾ ਤੇ ਹੁਣ ਮੈਡਮ ਜੀ ਦਾ ਮੂਡ ਆ ਕਿ ਮੈਂ ਉੱਚੀ ਉੱਚੀ ਗਾਣੇ ਸੁਣਨੇ ਆ ਸੋ ਆਪਾਂ ਬਲੌਗ ਘਰੇ ਆ ਕੇ ਬਣਾਉਂਦੇ ਆ ਅੱਜ ਕੱਲ ਇਹਦੀ ਹੱਡ ਮੰਡ ਪੂਰੀ ਕਰਨੀ ਪੈਂਦੀ ਆ ਕਰਨੀ ਪੈਣੀ ਆ ਚੰਗਾ ਜੀ ਚੱਕ ਲਓ ਜੀ ਚੱਕ ਦੇ ਭੋਲੇਬਾਜ਼ ਅੱਜ ਤੁਸੀਂ ਪਤਾ ਨਹੀਂ ਇੱਕ ਗੱਲ ਨੋਟਿਸ ਕੀਤੀ ਆ ਪਤਾ ਹੀ ਨਹੀਂ ਕੀਤੀ ਆ ਜਿਹੜੀ ਮਗਰਮੱਛ ਵਾਲੀ ਟੀ ਸ਼ਰਟ ਜੀ ਹੁੰਦੀ ਆ ਕਹਿੰਦੇ ਬਹੁਤੀ ਮਹਿੰਗੀ ਹੁੰਦੀ ਆ ਹੈ ਕਹਿੰਦੇ ਡਾਲਰ ਬਹੁਤ ਹਾਈ ਹੁੰਦਾ ਤਾਂ ਬਟ ਆਪਾਂ ਤਾਂ ਲਈ ਭਾਈ 650 ਰੁਪਏ ਚ ਤੇ ਬਾਕੀ ਹੁਣ ਆਪਾਂ ਇਹ ਕਰਦੇ ਹਾਂ ਆਹ ਵਲੌਗ ਕਰਦੇ ਹਾਂ ਆਪਾਂ ਹੁਣ ਸਵੇਰੀ ਕੰਟੀਨਿਊ ਥੋੜਾ ਟਾਈਮ ਰੈਸਟ ਦੀ ਲੋੜ ਆ ਤੇਰੇ ਲਈ ਕੁਝ ਖਾਣ ਨੂੰ ਲੈ ਕੇ ਆਵਾਂ ਨਹੀਂ ਮੈਂ ਰੱਜੀ ਹੋਈ ਆ ਦੇਖ ਲਓ ਸਲਾਦ ਪਾਣੀ ਪੀਣਾ ਪਾਣੀ ਹੈਗਾ ਮੇਰੇ ਕੋਲ ਨਹੀਂ ਦੇਖ ਲਓ ਆਈਸਕ੍ਰੀਮ ਯਾਰ ਤੇਰਾ ਆਈਸਕ੍ਰੀਮ ਖਾਣ ਨੂੰ ਜੀ ਨਹੀਂ ਕਰਦਾ ਫਿਲਮਾਂ ਝੂਠੀ ਬੋਲਦੇ ਰਹਿੰਦੇ ਜਮਾ ਨਹੀਂ ਮੇਰਾ ਤਾਂ ਬਸ ਮੈਂ ਤਾਂ ਆਈ ਆ ਵੀ ਦੋਨੇ ਤਿੰਨੇ ਟਾਈਮ ਰੋਟੀ ਮਿਲ ਜਾ ਤੂੰ ਪਹਿਲਾਂ ਹੀ ਬਹੁਤ ਕੁਝ ਖਾ ਪੀ ਲਿਆ ਹੁਣ ਤਾਂ ਹੀ ਤੂੰ ਰੋਟੀ ਖਾ ਨਹੀਂ ਰਹਿੰਦੀ ਅਗਲਾ ਦਿਨ ਹੋ ਗਿਆ ਮੈਂ ਕੱਲ ਸਾਰੀ ਰਾਤ ਨਾ ਇੱਕੋ ਗੱਲ ਸੋਚੀ ਗਿਆ ਵੀ ਟੂਰ ਤੇ ਜਾਣ ਦੀਆਂ ਗੱਲਾਂ ਮੈਂ ਕਰ ਰਿਹਾ ਵਾਂ ਤੇ ਸ਼ੋਪਿੰਗ ਪਵਨ ਕਰੀ ਜਾਂਦੀ ਆ ਮੈਂ ਉਹਨੂੰ ਪੁੱਛਿਆ ਸਵੇਰ ਉੱਠ ਕੇ ਵੀ ਕੀ ਚੱਕਰ ਆ ਕਹਿੰਦੇ ਜਦੋਂ ਤੁਸੀਂ ਟੂਰ 'ਤੇ ਚਲੇ ਗਏ ਮੈਂ ਨਾ ਘਰੇ ਬਹਿ ਕੇ ਵੀਡੀਓ ਬਣਾਇਆ ਕਰੂੰ ਮੈਂ ਕਿਹਾ ਕਿਹੜੀਆਂ ਕਹਿੰਦੀ ਹੌਲ ਵੀਡੀਓਸ ਮੈਂ ਕਿਹਾ ਅੱਛਾ ਉਹ ਕਿਵੇਂ ਕਹਿੰਦੀ ਮੈਂ ਬਹੁਤਾ ਸਾਰਾ ਸਮਾਨ ਆਰਡਰ ਕਰ ਲਿਆ ਹੌਲੀ ਹੌਲੀ ਆਈ ਜਾਊਗਾ ਜਦੋਂ ਜਦੋਂ ਆਈ ਗਿਆ ਮੈਂ ਬਣਾਈ ਜਾਊਂਗਾ ਕਿਉਂ ਮੈਂ ਆਪਦੇ ਲਈ ਕੰਮ ਲੱਭਿਆ ਹੈ ਮੈਂ ਆਪਦੇ ਲਈ ਕੰਮ ਲੱਭਿਆ ਹੈ ਅੱਛਾ ਹਾਂਜੀ ਕੰਮ ਥੋੜਾ ਮਹਿੰਗਾ ਨਹੀਂ ਪਹਿਲੀ ਗੱਲ ਤਾਂ ਉਹ ਚ ਇਹੀ ਸੀਗਾ ਕਿ ਹੁਣ ਉਹ ਲਾਇਸੈਂਸ ਚੱਲਣ ਦੇ ਲਾਇਕ ਨਹੀਂ ਸੀਗਾ ਤੇ ਮੈਨੂੰ ਇੱਕ ਦੋ ਵਾਰੀ ਪੁਲਿਸ ਵਾਲਿਆਂ ਨੇ ਕਿਹਾ ਵਾ ਵੀ ਤੂੰ ਬਾਈ ਬਣ ਕੇ ਹਾਂ ਤੇ ਬਾਕੀ ਤੁਹਾਨੂੰ ਮੈਂ ਸਟੋਰੀ ਥੱਲੇ ਆ ਕੇ ਸਮਝਾਉਣਾ ਆਹ ਦੇਖੋ ਮੇਰੀ ਤਾਂ ਇੰਨੀ ਕੁ ਸ਼ੋਪਿੰਗ ਜਿਹੜੀ ਮੈਂ ਮਲੇਰਕੋਟਲੇ ਤੋਂ ਕਰਕੇ ਲੈ ਕੇ ਆਇਆ ਸੀ ਅਤੇ ਪਵਨ ਦੀ ਆਹ ਡੱਬੇ ਪਏ ਨੇ ਇਹਦੇ ਵਿੱਚੋਂ ਵੈਸੇ ਅੱਧਾ ਸਮਾਨ ਘਰ ਦਾ ਹੀ ਆ ਅਤੇ ਅੱਧਾ ਰਸੋਈ ਦਾ ਵਾ ਕੁਛ ਕੁ ਸਪੋਂਸਰਡ ਪ੍ਰੋਡਕਟ ਵੀ ਆ ਅਤੇ ਬਾਕੀ ਕੁਛ ਘਰ ਦੇ ਵਾਲੇ ਆ ਅਤੇ ਇੱਧਰ ਦੇਖਿਓ ਇੱਧਰ ਤਾਂ ਮੈਂ ਕਹਿੰਦਾ ਕੰਨੀ ਹੱਥ ਲੱਗਣ ਵਾਲਾ ਕੰਮ ਹੋਇਆ ਪਿਆ ਆਹ ਦੇਖਿਓ ਮੜਾ ਮੇਰੇ ਮਗਰ ਨੂੰ ਹੈਂ ਇਹਨੂੰ ਕੁਛ ਕਹਿੰਦੇ ਨਹੀਂ ਹੈਗੇ ਤਾਂ ਮਤਲਬ ਇਹ ਤਾਂ ਚੱਕੀ ਜਾਂਦੀ ਆ ਫਟੇ ਆਹ ਜੁੱਤੀਆਂ ਜੁੱਤੀਆਂ ਕਿੰਨੀਆਂ ਇੱਕ ਵੈਸੇ ਨੇ ਡਰੈਸਾਂ ਮੰਗਾਈਆਂ ਨੇ ਕਿਉਂਕਿ ਹੁਣ ਟੀ ਸ਼ਰਟਾਂ ਦੇ ਆਉਂਦੀਆਂ ਨਹੀਂ ਹਰ ਰੋਜ਼ ਮੇਰੀਆਂ ਟੀ ਸ਼ਰਟਾਂ ਪਾਉਂਦੀਆਂ ਮਤਲਬ ਟੀ ਸ਼ਰਟ ਮਤਲਬ ਕੁੜਤੇ ਮੈਂ ਕੁਛ ਆਨਲਾਈਨ ਮੰਗਾਇਆ ਤੇ ਮੇਰੇ ਪਹਿਲੀ ਵਾਰੀ ਆਇਆ ਪਤਾ ਕਾਤੇ ਆਇਆ ਪੂਰਾ ਵੱਡਾ ਵੱਡਾ ਮੰਗਾਇਆ ਜਿੱਡੇ ਸਾਈਜ਼ ਮੰਗਾ ਸਕਦੀ ਸੀ ਨਹੀਂ ਪਤਾ ਨਹੀਂ ਸਾਈਜ਼ਾਂ 'ਚ ਵੀ ਫਰਕ ਹੈਗਾ ਵਾ ਚਲੋ ਬਾਕੀ ਇਹ ਸਭ ਬੜਿਆ ਥੱਲੇ ਆ ਮੈਂ ਗੱਲ ਦੱਸਦਾ ਆਪਦੀ ਸਟੋਰੀ ਦੱਸਦਾ ਕਿ ਕੀ ਪਲਾਨ ਹਾਂ ਸਟੋਰੀਆਂ ਘੱਟ ਸੁਣਾ ਲਾ ਅੱਛਾ ਹਾਂ ਤੇ ਤੂੰ ਮੈਨੂੰ ਸਵੇਰ ਦਾ ਸਟੋਰੀ ਹੀ ਸੁਣਾ ਜਾਂਦਾ
ਹੁਣ ਆਪਾਂ ਆਉਂਦੇ ਹਾਂ ਮੁੱਦੇ ਦੀ ਗੱਲ 'ਤੇ। ਮੈਂ ਕਿਉਂ ਕਿਹਾ ਵੀ ਮੈਂ ਥੱਲੇ ਆ ਗੱਲ ਕਰਾਂ, ਦਰਅਸਲ ਇੱਥੇ ਨਾ ਦੋਨਾਂ ਦਾ ਫਰੇਮ ਚੋਣਾ ਜ਼ਰੂਰੀ ਸੀਗਾ, ਸਾਡੇ ਦੋਨਾਂ ਦਾ ਨਹੀਂ ਉਹ ਦੋਨਾਂ ਗੱਡੀਆਂ ਦਾ। ਜਿਹੜਾ ਸਾਡਾ ਯੂਟਿਊਬ ਕਰੀਅਰ ਆ, ਅਸੀਂ ਨਾ ਇੱਕ ਇੱਦਾਂ ਦੇ ਮਤਲਬ ਵਲੋਗ ਬਣਾਉਂਦੇ, ਮਤਲਬ ਤੁਸੀਂ ਟਰੈਵਲ ਵਲੋਗ ਵੀ ਬਣਾਉਂਦੇ ਹਾਂ। ਸਾਡੇ ਵਲੋਗ 'ਚ ਕਈ ਵਾਰੀ ਕਮੈਂਟ ਆਉਂਦਾ ਕਿ ਨੌਲੇਜ ਜਾਂ ਇਨਫੋਰਮੇਸ਼ਨ ਘੱਟ ਹੁੰਦੀ ਆ। ਉਹ ਕਿਉਂ ਘੱਟ ਹੁੰਦੀ ਆ? ਕਿਉਂਕਿ ਆਪਾਂ ਉੱਦਾਂ ਦੇ ਵਲੋਗ ਬਣਾਉਂਦੇ ਨਹੀਂ, ਕਿਉਂਕਿ ਹਰ ਵਲੋਗਰ ਦੀ, ਯੂਟਿਊਬਰ ਦੀ ਕਹਿ ਲਓ ਕਿ ਕੈਟੇਗਰੀ ਡਿਫਰੈਂਟ ਹੁੰਦੀ ਆ। ਜਿਵੇਂ ਕਿ ਕਈ ਵਲੋਗਰ ਇੱਦਾਂ ਦੇ ਹੁੰਦੇ ਆ ਕਿ ਜਿਹੜੇ ਪ੍ਰੋਪਰਲੀ ਟਰੈਵਲ 'ਤੇ ਹੀ ਫੋਕਸ ਕਰਦਾ, ਜਿਵੇਂ ਕਿ ਮਾਊਂਟੇਨ ਟਰੈਕਰ, ਨੋਮੈਡਿਕ ਇੰਡੀਅਨ, ਉਹ ਬਲੌਗ ਇੱਦਾਂ ਬਣਾਉਂਦੇ ਆ ਜਿਵੇਂ ਜਿੱਥੇ ਵੀ ਜਾਂਦੇ ਆ ਪੂਰੀ ਡਿਟੇਲ ਦੱਸਦੇ ਆ ਵੀ ਇੱਥੇ ਆਹ ਇੱਥੇ ਆ, ਆਹ ਇੰਨੇ ਦਾ, ਆਹ ਮਹਿੰਗਾ, ਆਹ ਟੈਕਸੀ, ਆਹ ਬੱਸ, ਜਿਵੇਂ ਮਤਲਬ ਪ੍ਰੋਪਰਲੀ ਦੱਸਦੇ ਆ। ਕਈ ਯੂਟਿਊਬਰ ਇੱਦਾਂ ਦਿੰਦੇ ਜਿਵੇਂ ਕਿ ਮੁੰਬਈ ਕਰ ਨਿਖਲ, MSK ਫਲਾਇੰਗ ਬੀਸਟ, ਉਹ ਜਿਹੜਾ ਕੁਛ ਜ਼ਿੰਦਗੀ 'ਚ ਆਪਦੀ 'ਚ ਕਰਦੇ ਆ ਉਹਨੂੰ ਦਿਖਾਉਂਦੇ ਆ ਜਦੋਂ ਘੁੰਮਦੇ ਵੀ ਆ ਉਦੋਂ, ਚਾਹੇ ਉਹ ਗੱਡੀ 'ਚ ਘੁੰਮਦੇ ਆ ਚਾਹੇ ਉਹ ਬਾਈਕ 'ਤੇ ਘੁੰਮਦੇ ਆ, ਉਹਨਾਂ ਦਾ ਉਹ ਇੰਟਰਸਟ ਹੁੰਦਾ ਵਾ। ਮਤਲਬ ਉਹ ਇਹ ਨਹੀਂ ਦਿਖਾਉਂਦੇ ਵੱਧ ਵੀ ਇੱਥੇ ਕੀ ਆ, ਇੱਥੇ ਆਹ ਵਾ, ਉਹ ਇਹ ਦਿਖਾਉਂਦੇ ਆ ਵੀ ਅਸੀਂ ਘੁੰਮਦੇ ਕਿਵੇਂ ਆ। ਜਿਹੜੀ ਆਪਣੀ ਕੈਟੇਗਰੀ ਹੈ ਉਹ ਹੈਗੀ ਆ ਦੂਜੀ, ਕਿ ਆਪਾਂ ਲਾਈਫ ਸਟਾਈਲ ਵਲੋਗਰ ਹਾਂ ਅਤੇ ਜਦੋਂ ਆਪਾਂ ਟਰੈਵਲ ਕਰਦੇ ਹਾਂ ਆਪਾਂ ਵੀ ਅਸੀਂ ਕਿਵੇਂ ਘੁੰਮਦੇ ਹਾਂ ਆਪਾਂ ਉਹ ਦਿਖਾਉਂਦੇ ਹਾਂ। ਅਤੇ ਸਾਡੇ ਵਲੋਗਾਂ 'ਚ ਇੱਕ ਚੀਜ਼ ਨੋਟ ਕੀਤੀ ਹੋਊਗੀ, ਅਸੀਂ ਜਿੱਥੇ ਵੀ ਗਏ ਹਾਂ, ਲੇਹ ਲਦਾਖ ਗਏ ਹਾਂ, ਸਪਿਤੀ ਗਏ ਹਾਂ, ਕਸ਼ਮੀਰ ਗਏ ਹਾਂ, ਗੋਆ ਤੱਕ ਜਾ ਗਏ ਹਾਂ, ਅਸੀਂ ਜ਼ਿਆਦਾਤਰ ਗੱਡੀ 'ਚ ਟਰੈਵਲ ਕਰਦੇ ਹਾਂ। ਗੱਡੀ 'ਚ ਘੁੰਮਣਾ ਮੈਨੂੰ ਵਧੀਆ ਲੱਗਦਾ, ਇਹ ਯੂਟਿਊਬਰ ਬਣਨ ਤੋਂ ਬਾਅਦ ਨਹੀਂ, ਇਹ ਪਹਿਲਾਂ ਦਾ ਹੀ ਆ ਮੇਰੇ ਅੰਦਰ ਸਿਸਟਮ ਵੀ ਮੈਂ ਹਿਮਾਚਲ ਇੱਧਰ ਹੋ ਗਿਆ ਰਾਜਸਥਾਨ, ਮਤਲਬ ਉਹ ਬਾਹਲੀ ਦੂਰ ਤੱਕ ਨਹੀਂ ਸੀ ਜਾਂਦਾ, ਮਤਲਬ ਗੱਡੀ 'ਚ ਟਰੈਵਲ ਕਰਦਾ ਰਹਿੰਦਾ ਸੀ। ਅਤੇ ਬਾਕੀ ਜਿਹੜੇ ਮੈਂ ਯੂਟਿਊਬਰਾਂ ਨੂੰ ਪਹਿਲਾਂ ਦੇਖਣ ਲੱਗਿਆ ਸੀਗਾ ਉਹ ਵੀ ਸਾਰੇ ਇੱਦਾਂ ਦੇ ਯੂਟਿਊਬਰ ਹੀ ਸੀਗੇ ਜਿਹੜੇ ਮੋਟਰਸਾਈਕਲਾਂ 'ਤੇ ਘੁੰਮਦੇ ਆ, ਗੱਡੀਆਂ 'ਤੇ ਘੁੰਮਦੇ ਆ। ਇਹ ਨਹੀਂ ਹੈਗਾ ਜਿਹੜੇ ਨੌਲੇਜ ਵਾਲੇ ਯੂਟਿਊਬ ਚੈਨਲ ਹੁੰਦੇ ਆ ਮੈਂ ਉਹਨਾਂ ਨੂੰ ਦੇਖਦਾ ਨਹੀਂ, ਉਹਨਾਂ ਨੂੰ ਮੈਂ ਦੇਖਦਾ ਉਦੋਂ ਹੀ ਹੁੰਦਾ ਵਾਂ ਜਦੋਂ ਮੈਨੂੰ ਲੋੜ ਹੁੰਦੀ ਆ, ਉਹ ਵੀਡੀਓ ਹੁੰਦੀ ਆ ਤਾਂ ਹੀ ਉਹਨਾਂ ਨੂੰ ਕਹਿ ਦਿੰਦਾ ਵੀ ਨੌਲੇਜ 'ਤੇ ਇਨਫੋਰਮੇਸ਼ਨ ਵਾਲੀਆਂ। ਸਮਝ ਲਓ ਮੈਂ ਹੁਣ ਕਿਤੇ ਜਾਣਾ ਵਾਂ, ਮੈਂ ਥਾਈਲੈਂਡ ਜਾਣਾ, ਮੈਂ ਵੀਡੀਓ ਦੇਖੂੰਗਾ ਯੂਟਿਊਬ 'ਤੇ ਵੀ ਟੌਪ 5 ਥਿੰਗਸ ਟੂ ਡੂ ਇਨ ਥਾਈਲੈਂਡ ਜਾਂ ਥਾਈਲੈਂਡ ਇਕੱਲਾ ਸਰਚ ਕਰ ਦੂੰਗਾ ਅਤੇ ਉਹ ਵੀਡੀਓ ਨਿਕਲਣੀਆਂ ਉਹੀ ਵੱਧ ਜਿਹੜੀਆਂ ਇਨਫੋਰਮੇਸ਼ਨ ਅਤੇ ਨੌਲੇਜ ਵਾਲੀਆਂ ਹੋਣਗੀਆਂ। ਬਟ ਆਪਣੀ ਕੈਟੇਗਰੀ ਦੂਜੀ ਆ, ਸੋ ਦੋਨੀ ਚੀਜ਼ਾਂ ਵਧੀਆ ਨੇ, ਬਟ ਅਸੀਂ ਦੂਜੀ 'ਚ ਫੋਲ ਕਰਦੇ ਹਾਂ ਨਾ। ਜੇ ਹੁਣ ਅਸੀਂ ਇਨਫੋਰਮੇਸ਼ਨ ਜਾਂ ਨੌਲੇਜ ਵਾਲੀਆਂ ਵੀਡੀਓ ਦੇਣ ਲੱਗ ਗਏ ਫਿਰ ਮਤਲਬ ਉਹ ਆਪਾਂ, ਮੈਨੂੰ ਐਂ ਲੱਗਦਾ ਕਿ ਮੈਂ ਝੂਠਾ ਜਿਹਾ ਲੱਗੂੰਗਾ ਪੂਰੀ ਤਿਆਰੀ ਕਰ ਕਰਕੇ ਕਿਸੇ ਹੋਰ ਦੀਆਂ ਵੀਡੀਓ ਦੇਖ ਦੇਖ ਕੇ, ਜਾਂ ਆਪਾਂ ਕਹਿ ਲਓ ਵੀ ਪੂਰਾ ਪਹਿਲਾਂ ਉਹ ਚੀਜ਼ ਦੀ ਤਿਆਰੀ ਕਰੂੰਗਾ ਫਿਰ ਤੁਹਾਨੂੰ ਸਾਰਾ ਕੁਝ ਸਮਝਾਊਂਗਾ। ਸੋ ਮੈਨੂੰ ਐਂ ਵਧੀਆ ਲੱਗਦਾ ਕਿ ਜਿਵੇਂ ਮੈਂ ਹੱਸਦਾ ਖੇਡਦਾ ਫਿਰਦਾ, ਮੈਂ ਜਿਹੜੀ ਚੀਜ਼ ਮੇਰੇ ਸਾਹਮਣੇ ਆ ਜਾਂਦੀ ਆ ਮੈਂ ਕਿਸੇ ਤੋਂ ਪੁੱਛ ਲੈਂਦਾ ਜਾਂ ਜਿੰਨੀ ਕਿ ਮੈਨੂੰ ਪਤਾ ਲੱਗਦਾ ਵੀ ਹਾਂ ਇੱਥੇ ਆ ਵਾ, ਉਹਨਾਂ ਕੁ ਆਪਾਂ ਤੁਹਾਨੂੰ ਦੱਸ ਦਈਦਾ। ਬਾਕੀ ਮਤਲਬ ਵੀਡੀਓਜ਼ ਬਣਾਉਂਦੇ ਹੁੰਦੇ ਆ ਕਿ ਜਿਵੇਂ ਸਮਝ ਲਓ ਤੁਸੀਂ ਕਿਤੇ ਘੁੰਮਣ ਜਾਓਗੇ, ਜੋ ਜੋ ਤੁਸੀਂ ਦੇਖੋਗੇ ਮੈਂ ਉੱਦਾਂ ਵੀਡੀਓ ਬਣਾਉਣਾ ਵੀ ਆਹ ਮੇਰੇ ਸਾਹਮਣੇ ਹੈਗਾ ਵੀ ਹਾਂ ਵੀ ਆਹ ਚੀਜ਼ ਆ ਤਾਜ ਮਹਿਲ ਆ, ਤਾਜ ਮਹਿਲ ਨੂੰ ਦੇਖ ਲਿਆ ਅਤੇ ਬਾਕੀ ਆਪਾਂ ਉਸ ਇੱਕ ਸਟੋਰੀ ਕ੍ਰੀਏਟ ਕਰ ਲੈਂਦੇ ਹਾਂ ਵੀ ਅਸੀਂ ਇੱਥੇ ਐਂ ਜਾਣਾ, ਮੈਂ ਇੱਥੇ ਆਹ ਕਰਨਾ ਵਾਂ, ਰੋਟੀ ਖਾ ਲਈ, ਚਾਹ ਪੀ ਲਈ, ਉੱਦਾਂ ਬਸ ਉਹਨੇ ਇੱਕ ਮਸਾਲਾ ਜਿਹਾ ਲਾ ਕੇ ਉਹ ਚੀਜ਼ ਪੇਸ਼ ਕਰਦੇ ਹਾਂ ਕਿ ਉਹ ਇੰਟਰਟੇਨਿੰਗ ਲੱਗੇ ਥੋੜ੍ਹੀ ਜਿਹੀ। ਅਤੇ ਹੁਣ ਜਿਹੜਾ ਆਪਣਾ ਗਾਹਾਂ ਵਾਲਾ ਸੁਪਨਾ ਵਾ ਉਹ ਹੈਗਾ ਇਹ ਕਿ ਹੁਣ ਆਹ ਗੱਡੀ 'ਚ ਇੱਕ ਤਾਂ ਆਪਾਂ ਲਾਸਟ ਲੈਂਡ ਆਫ ਇੰਡੀਆ ਤੱਕ ਜਾਣਾ ਵਾ, ਅਤੇ ਦੂਜਾ ਇਹਦੇ ਵਿੱਚ ਥਾਈਲੈਂਡ ਜਾਣਾ ਵਾ, ਅਤੇ ਤੀਜਾ ਇਹਦੇ ਵਿੱਚ ਆਪਾਂ ਜਾਣਾ ਵਾ ਉੱਥੇ ਇੰਗਲੈਂਡ, ਇੰਡੀਆ ਟੂ ਇੰਗਲੈਂਡ ਬਾਏ ਰੋਡ ਔਨ ਜਾਂ ਇਨ ਥਾਰ, ਇਹ ਪਲੈਨ ਆਪਣਾ। ਬਟ ਉਹ ਜਿਹੜਾ ਇੰਗਲੈਂਡ ਵਾਲਾ ਟ੍ਰਿਪ ਹੋਊਗਾ ਉਹਦੇ ਵਿੱਚ ਖਰਚਾ ਬਹੁਤ ਆਉਣਾ, ਤਾਂ ਉਹਦੇ ਲਈ ਸਪੋਂਸਰਾਂ ਦੀ ਲੋੜ ਆ। ਸੋ ਉਹਦੇ ਲਈ ਪਹਿਲਾਂ ਸਾਨੂੰ ਮਿਹਨਤ ਕਰਨੀ ਪਊਗੀ, ਹੁਣ ਆਪਾਂ ਥੋੜ੍ਹਾ ਜਿਹਾ ਵੱਧ ਇੱਧਰ ਧਿਆਨ ਦੇਣਾ ਵਾ ਟਰੈਵਲ ਕਰਨ। ਸੋ ਦਿਸ ਇਜ਼ ਦੀ ਪਲੈਨ। ਵਨ ਮੋਰ ਥਿੰਗ, ਮਤਲਬ ਇੱਕ ਹੋਰ ਗੱਲ, ਆਪਣੀ ਜਿਹੜੀ ਟਰੈਕਟਰ ਵਾਲੀ ਵੀਡੀਓ 9,90,000 ਤੇ ਪਹੁੰਚ ਗਈ, ਹੁਣ ਮਿਲੀਅਨ ਤੇ ਜਾਣ ਵਾਲੀ ਆ। ਕਿਵੇਂ ਆ ਚਾਚਾ? ਤੇ ਹੁਣ 10,000 ਵਿਊ ਹੋਰ ਕਰਾ ਦੋ ਤੇ ਮਿਲੀਅਨ ਹੋ ਜਾਣਾ। ਸਾਡੀ ਵੀ ਕੋਈ ਵੀਡੀਓ ਮਿਲੀਅਨ ਤੇ ਪਹੁੰਚ ਜਾਏ, ਪਹਿਲੀ ਮਿਲੀਅਨ। ਹੈਲੋ, ਆ ਚਾਹ ਕੀ ਦੀ? ਜਿਹੜੀ ਮਿਲੀਅਨ ਤੇ ਜਾ, ਚਾਹ ਕੀ ਦੀ? ਥੋੜੀ। ਔਰ ਮੈਂ ਤਾਂ ਤੂੰ ਪੀਣੀ ਨਹੀਂ ਹੈਗੀ। ਯੂ ਹੈਵ ਫਰੂਟ ਟਾਈਮ? ਆਈ ਹੈਵ ਚਾਹ ਟਾਈਮ। ਥੋੜਾ ਵੀ ਸਾਰਾ ਦਿਨ ਚਾਹ ਨਹੀਂ ਪੀਂਦੇ ਜੀ, ਅਸੀਂ ਚੰਗੀਆਂ ਚੀਜ਼ਾਂ ਖਾਂਦੇ ਹਾਂ। ਅੱਛਾ ਜੀ, ਕਦੋਂ ਤੋਂ? 10 ਮਹੀਨੇ, 2-4 ਮਹੀਨੇ। ਵੈਸੇ ਟਰੈਕਟਰ ਲੱਗਦਾ ਸੋਹਣਾ ਨਾ ਆਪਣਾ, ਚਾਹੇ 2003 ਮਾਡਲ ਆ, ਟਾਇਰ ਚੌੜੇ ਪਾਏ ਤੇ ਪੂਰਾ ਜਹਾਜ਼ ਬਣ ਜਾਂਦਾ। ਯਾਰ ਇੱਕ ਬਹੁਤ ਦੁੱਖ ਦੀ ਗੱਲ ਆ, ਪੁੱਛੋ ਕੀ, ਡੈਡੀ ਨੇ ਮੇਰੇ ਮੋਰੋਂ ਚੌੜੇ ਟਾਇਰ ਵੇਚਦੇ ਆ। ਇੱਕ ਦਿਨ ਮੇਰਾ ਪਲੈਨ ਬਣਿਆ ਸੀਗਾ ਵੀ ਗੇੜਾ ਗੁੜਾ ਮਾਰ ਕੇ ਆਉਣੇ ਆ ਵੀ ਹੁਣ ਕੱਦੂ ਦਾ ਕੰਮ ਨਿਬੜ ਗਿਆ। ਸਰਦਾਰ ਜੀ ਕਹਿੰਦੇ ਚੱਕਦੇ, ਅਸੀਂ ਤਾਂ ਸਿਮਰਨੇ ਤੇ ਡੈਡੀ ਰਲ ਕੇ ਚੱਕਦੇ। ਡੈਡੀ ਕਹਿੰਦਾ ਮੈਨੂੰ ਜਾਬੀ ਸੀਗਾ, ਕਦੇ ਕੱਸ ਲਓ ਕਦੇ ਖੋਲ ਲਓ। ਚਲੋ ਵੀ ਓਕੇ, ਹੁਣ ਐਂ ਕਰਦੇ ਹਾਂ ਆਪਾਂ ਆਹ ਵਲੌਗ ਕਰਦੇ ਹਾਂ ਇੱਥੇ ਐਂਡ। ਜੇ ਵਲੌਗ ਵਧੀਆ ਲੱਗਿਆ ਵਲੌਗ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਅੱਜ ਅਸੀਂ ਜਾਣਾ ਪੰਧੀਰ ਖੇੜੀ। ਉਹ ਕਿੱਥੇ ਚਲੇ ਗਏ ਸੀ? ਕਿਹੜੀ ਗੱਲ ਦਾ ਗੁੱਸਾ ਗਿਲਾ ਸੀ? ਦੁੱਧ ਦੁੱਧ 'ਚ ਕਮੀ ਆ ਗਈ ਸੀ ਕੋਈ?
ਹੈ ਉਹ ਥੋੜਾ ਦੁੱਧ ਘਟਿਆ ਹੋਇਆ ਸੀਗਾ ਹੋਰ ਕੋਈ ਚੱਕਰ ਨਹੀਂ ਆ ਜਾ ਕਰੋ ਆਪਣੇ ਆਪਣੇ ਤਿੰਨ ਕੱਟੀਆਂ ਆ ਗਈਆਂ ਮੱਝਾਂ ਸੂਪੀਆਂ ਟੈਂਸ਼ਨ ਨਹੀਂ ਲੈਣੀ ਆਪਾਂ ਹੁਣ ਕਿਲੋ ਕਿਲੋ ਦੁੱਧ ਪਾ ਕਰਾਂਗੇ ਤੁਹਾਨੂੰ